ना दोस्तों, मैं देशराज काली, वन इंडिया पंजाबी टीवी देख रहे हो तुसी, और प्रोग्राम है ठा सोटा। पता नहीं की बिरतांत घड़े जाते ने बार बार पंजाब, और पंजाब कई बार हक्का बक्का होया देखता रह जाता। ये किधरों आ गया, यह कहने छड़ता है, केड़ियां एजेंसियां खेड रही ने, केड़ी पॉलिटिक्स खेडी जा रही है। पंजाब नू उड़ता पंजाब दिखाया गया सी, नशियां दा चलन बहुत ज़्यादा सी, हुण भी है, पर तुसी उहदा चेहरा मोहरा ही बिगाड़ के एक ऐसा पेश कर दिंदे हो, मूँह दिखाउण जोगे नहीं रहिंदे। असी उड़ता पंजाब जां पंजाब जिवें पंजाब च चिंतन नां दी कोई चीज़ ही नहीं है, वेद कित्थे रचे गए ये भी नहीं सोचते असी कदे। असी सिंधु घाटी की सभ्यता वाले लोग हाँ, हड़प्पा वाले, साढ़े 180 पीरियड के ढोलवाहा जनौड़ी जिहड़ियां सैंड स्टोन से वर्क होया होया है ना, मैनू भारत च कितें नहीं लभदा, वह पिलर करेन नाल नहीं चक होए, भांत भांत दे शिवलिंग, तुसी हैरान रह जाते हो उस वर्क के उत्ते, और इन्ना बारीक वर्क सैंड स्टोन च। पंजाब मक्की की रोटी सरों का साग नहीं है, कला पंजाब भंगड़ा ही नहीं है, गिद्दा ही नहीं है। पंजाब च बहुत बारीक चिंतन होया है। पेंटर मनजीत बावा, सिद्धार्थ, अर्पना, तुसी पंजाब नूं किवें कल्पित करदे हो? और ये मेरे मन च थॉट सवेर दा इस करके आया क्योंकि एक बड़ी वड्डी खबर लगी है, पंजाब भाजपा और सेंटर दी लीडरशिप भाजपा दी मार्च दे दूसरे हफ्ते एक यात्रा शुरू कर रहे ने, पता नहीं राहुल गांधी दी यात्रा तो प्रभावित होके, और वो पंजाब दियां 13 ही कॉन्स्टिट्यूएंसीज लोक सभा दी उन्हूं टारगेट करनगे। ब्ल्यू प्रिंट तैयार हो गया, अश्विनी शर्मा हरी दस रहे सी प्रेजिडेंट ने बीजेपी दे पंजाब दे, अमित शाह जी हरी झंडी देणगे, प्रधानमंत्री नरेंद्र मोदी भी जुड़ सकते ने उस यात्रा दे नाल। और हैरानी ते परेशानी वाली गल ये है कि यात्रा है नशियां विरोधी, ड्रग्स दे अगेंस्ट यात्रा होएगी। ये चोणां दी घाड़त 2024 वालियां दी, ते पंजाब नशेड़ी उड़ता पंजाब। बीजेपी को पहला दो MP ने, हुशियारपुर वाली सीट तो सोम प्रकाश जी, और गुरदासपुर वाली तो सनी देओल, जिहड़े दिखाई नहीं दिते कदे भी। दीप सिद्धू नूं लैके भी काफ़ी चर्चा चलती रही। वोट शेयर जिहड़ा है लोक सभा दा, जे पिछली बार दा मैं देखदा तां 9.63% है बीजेपी दा पंजाब लोक सभा दे विच। वड्डे वड्डे लीडर, कांग्रेस दे वड्डे वड्डे लीडर, कैप्टन अमरिंदर सिंह वर्गे, सुनील जाखड़ वर्गे, राज कुमार वेरके वर्गे, अकाली सुखदेव ढींडसे वर्गे, होर लगड़म दुगड़म बीजेपी ज्वाइन कर चुके हैं, जे पार्टी नाल ध्रोह करन करके पार्टी वर्कर उन्होंने नाल ना भी जाण तां भी कुछ कु तां लोग लॉयल हुंदे आ ना तुहाडे, तुसीं उन्हां दा कम करा कीता कराया हुंदा है। सो ओ सारे दा सारा जो सिलसिला है उन्हें भी बीजेपी नूं तकड़िया कीता होया। पर मत्था ठणकिया मेरा कि आफ्टर ऑल बीजेपी ये ड्रग्स की यात्रा ते ही क्यों खड़े ने? तुसीं देखिया होना पिछले समय दे विच साढ़े गवर्नर बनवारी लाल पुरोहित साहब पंजाब दे बॉर्डर एरियाज विजिट कर रहे ने,
ਪੰਚਾਂ ਸਰਪੰਚਾਂ ਨੂੰ ਕੌਂਸਲਰਾਂ ਵਗੈਰਾ ਨੂੰ ਮਿਲ ਰਹੇ ਨੇ ਔਰ ਉਹ ਡਰੱਗਸ ਦੇ ਮਾਮਲੇ 'ਤੇ ਮਿਲ ਰਹੇ ਨੇ। ਕੀ ਕੇਂਦਰੀ ਬੀਜੇਪੀ ਦਾ ਜਾਂ ਕੇਂਦਰ ਸਰਕਾਰ ਦਾ ਇਹ ਪਰਟੀਕੁਲਰ ਨਿਸ਼ਾਨਾ ਬਣਾਇਆ ਜਾਣਾ ਨਹੀਂ ਹੈ ਪੰਜਾਬ ਨੂੰ ਕਿ ਇਹ ਉੜਤਾ ਪੰਜਾਬ ਹੈ, ਨਸ਼ੇੜੀ ਪੰਜਾਬ ਹੈ। ਇੱਕ ਅਜੀਬ ਜਿਹਾ ਚਿਹਰਾ ਘੜ ਕੇ ਤਾਂ ਨਹੀਂ ਦਿਖਾਇਆ ਜਾ ਰਿਹਾ ਪੰਜਾਬ ਦਾ। ਪੰਜਾਬੀਆਂ ਨੂੰ ਇਹ ਸਵਾਲ ਕਰਨੇ ਪੈਣੇ ਆ ਕਿਉਂਕਿ ਪੰਜਾਬ ਦੇ ਮਸਲੇ ਹੋਰ ਬਹੁਤ ਨੇ। ਬੇਰੁਜ਼ਗਾਰੀ ਮਸਲਾ ਹੈ, ਇੰਡਸਟਰੀ ਦੀ ਮਾਈਗ੍ਰੇਸ਼ਨ ਜਿਹੜੀ ਹੈ ਉਹ ਮਸਲਾ ਹੈ, ਮਾਈਗ੍ਰੇਟ ਕਰ ਰਹੀ ਇੰਡਸਟਰੀ, ਹਜ਼ਾਰਾਂ ਸਾਡੀ ਸਾਈਕਲ ਇੰਡਸਟਰੀ ਬੰਦ ਹੋ ਗਈ ਔਰ ਵਿਦੇਸ਼ਾਂ ਨੂੰ ਜਾ ਰਿਹਾ ਵਿਦਿਆਰਥੀ ਮਸਲਾ ਹੈ, ਪੈਸੇ ਨਾਲ ਜਾ ਰਹੇ ਨੇ ਅਰਬਾਂ ਰੁਪਈਆ, ਉੱਥੇ ਉਹ ਐਂਗਜ਼ਾਇਟੀ ਦਾ ਸ਼ਿਕਾਰ ਹੋ ਰਹੇ ਨੇ, ਆਈਸੋਲੇਸ਼ਨ ਦਾ ਸ਼ਿਕਾਰ ਹੋ ਰਹੇ ਨੇ, ਡਿਪਰੈਸ਼ਨ 'ਚ ਜਾ ਰਹੇ ਨੇ, ਡਰੱਗਸ ਦੀ ਓਵਰਡੋਜ਼ ਨਾਲ ਮਰ ਰਹੇ ਨੇ। ਪੰਜਾਬ ਸਾਹਮਣੇ ਤਾਂ ਬਹੁਤ ਮਸਲੇ ਨੇ, ਗੈਂਗਵਾਰ ਪੰਜਾਬ ਦਾ ਬਹੁਤ ਵੱਡਾ ਮਸਲਾ ਆ, ਸੈਂਟਰ ਉਹਦੇ ਬਾਰੇ ਤਾਂ ਪੰਜਾਬ ਦੀ ਬਾਂਹ ਨਹੀਂ ਫੜਦਾ, ਬਲਕਿ ਐਤਕੀ ਬਜਟ ਦੇ ਵਿੱਚ ਬਾਂਹ ਮਰੋੜ ਦਿੱਤੀ। ਸੋ ਬਹੁਤ ਸਾਰੇ ਨੇ ਸਵਾਲ ਪੰਜਾਬੀਆਂ ਦੇ ਸਾਹਮਣੇ ਆਉਣ ਵਾਲੇ ਸਮੇਂ 'ਚ। 2024 ਖੜ ਗਿਆ ਆਣ ਕੇ, ਤੁਹਾਨੂੰ ਅਲਰਟ ਰਹਿਣਾ ਪੈਣਾ, ਤੁਹਾਨੂੰ ਦੱਸਣਾ ਪੈਣਾ ਕਿ ਪੰਜਾਬੀ ਚਿੰਤਨ ਦਾ ਵਿਅਕਤੀ ਹੈ। ਸੈਕਿੰਡ, ਉਹ ਪ੍ਰਨੀਤ ਕੌਰ ਹੋਰਾਂ ਦਾ ਮਾਮਲਾ ਫਸਿਆ ਹੋਇਆ ਕਾਂਗਰਸ ਦੇ ਵਿੱਚ, ਕਾਂਗਰਸ ਵੀ ਟੱਸ ਟੱਸ ਕਰ ਰਹੀ ਹੈ ਪੂਰੇ ਭਾਰਤ ਦੇ ਵਿੱਚ ਹੀ। ਅਜੇ ਭਾਵੇਂ ਰਾਹੁਲ ਗਾਂਧੀ ਦੀ ਯਾਤਰਾ ਕੁਛ ਰੂਹ ਫੂਕ ਗਈ ਹੈ ਕਾਂਗਰਸ 'ਚ, ਵਿਰੋਧੀਆਂ ਨੂੰ ਵੀ ਵਕਤ ਪਾ ਗਈ, ਪਰ ਅੰਦਰੋਂ ਕਾਂਗਰਸ ਦੀ ਟੱਸ ਟੱਸ ਨਰਮ ਨਹੀਂ ਹੋ ਰਹੀ। ਰਾਜਾ ਵੜਿੰਗ ਨੇ ਸ਼ਿਕਾਇਤ ਕੀਤੀ ਸੀ ਪ੍ਰਨੀਤ ਕੌਰ ਹੋਰਾਂ ਦੀਆਂ ਗੇੜੀਆਂ ਬੀਜੇਪੀ ਵੱਲ ਲੱਗ ਰਹੀਆਂ, ਐਂਟੀ ਪਾਰਟੀ ਸਰਗਰਮੀਆਂ ਨੇ ਉਹਨਾਂ ਦੀਆਂ। ਤਾਰਿਕ ਅਨਵਰ ਹੋਰੀ ਲੀਡਰ ਨੇ ਔਰ ਉਹਨਾਂ ਨੇ ਡਿਸਿਪਲਨਰੀ ਕਮੇਟੀ ਮੈਂਬਰ ਨੇ ਉਹ ਕਾਂਗਰਸ ਦੀ, ਉਹਨਾਂ ਨੇ ਪ੍ਰਨੀਤ ਕੌਰ ਨੂੰ ਸਸਪੈਂਡ ਕਰਕੇ ਸਵਾਲ ਪੁੱਛ ਲਿਆ, ਪਰ ਪ੍ਰਨੀਤ ਕੌਰ ਨੇ ਉਹ ਕਹਿੰਦੀ ਛੱਜ ਤਾਂ ਬੋਲੇ, ਛਾਣਨੀ ਕਾਹਤੋਂ ਬੋਲੇ, ਜੇ 3906 ਉਹਨਾਂ ਨੇ ਐਸੀ ਸਖ਼ਤ ਜਵਾਬੀ ਚਿੱਠੀ ਲਿਖੀ ਹੈ ਕਿ ਸੁਰਖੀਆਂ ਬਣ ਗਈਆਂ। ਉਹ ਕਹਿੰਦੀ ਤਾਰਿਕ ਅਨਵਰ ਆਪਣੀ ਪੀੜ੍ਹੀ ਥੱਲੇ ਦੇਖ ਭਾਈ, 1999 'ਚ ਤੂੰ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਫੋਰਨਰ ਕਿਹਾ ਸੀ, ਵਿਦੇਸ਼ੀ ਮੂਲ ਦੇ, ਤਾਂ ਤੁਹਾਨੂੰ ਪਾਰਟੀ 'ਚੋਂ ਲਾਂਭੇ ਕਰ ਦਿੱਤਾ ਗਿਆ ਸੀ, 2019 ਤੱਕ ਤੁਹਾਨੂੰ ਪਾਰਟੀ ਤੋਂ ਲਾਂਭੇ ਰੱਖਿਆ, ਕਦੇ ਦੇਖਿਆ ਤੁਸੀਂ ਇਹ ਪੀਰੀਅਡ ਆਪਣਾ, ਕਦੇ ਬੀਜੇਪੀ ਵੱਲ ਨੂੰ ਭੱਜਦੇ ਸੀ। ਫਿਰ ਉਹਨੇ ਰਾਜਾ ਵੜਿੰਗ ਨੂੰ ਲੈ ਲਿਆ ਕਾਰੇ ਹੱਥੀਂ, ਸਿੱਧੇ ਹੱਥੀਂ ਰਾਜਾ ਵੜਿੰਗ ਨੂੰ, ਕਹਿੰਦੇ ਤੁਹਾਡੀਆਂ ਤਾਂ ਗੱਲਾਂ ਜਿਹੜੀਆਂ ਨਾ ਜੋ ਤੁਸੀਂ ਕੀਤਾ ਹੋਇਆ ਪਾਰਟੀ ਵਿਰੋਧੀ, ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਕੋਲ ਪਈਆਂ ਨੇ ਚਿੱਠੇ, ਕਾਲੇ ਚਿੱਠੇ, ਤੁਹਾਡੇ 'ਤੇ ਤਾਂ ਅਜੇ ਕਈ ਐਕਸ਼ਨ ਹੋਣੇ ਬਾਕੀ ਹੈ। ਔਰ ਕੈਪਟਨ ਸਾਹਿਬ ਉਸ ਵੇਲੇ ਕਹਿੰਦੇ ਇਸ ਕਰਕੇ ਨਹੀਂ ਬੋਲੇ ਵੀ ਝੱਗਾ ਚੱਕਿਆ ਆਪਣਾ ਹੀ ਢਿੱਡ ਨੰਗਾ ਹੁੰਦਾ, ਕਹਿਣ ਤੋਂ ਭਾਵ ਉਹਨਾਂ ਦਾ ਇਹ ਸੀ, ਤੇਰੇ ਕਾਲੇ ਚਿੱਠੇ ਤਾਂ ਕੈਪਟਨ ਅਮਰਿੰਦਰ ਕੋਲ ਪਏ ਨੇ, ਪਾਰਟੀ ਵਿਰੋਧੀ ਤੇਰੀਆਂ ਕਾਰਵਾਈਆਂ। ਰਾਜਾ ਵੜਿੰਗ ਕਹਿੰਦਾ ਹੰਕਾਰ ਦੀ ਭਰੀ ਹੋਈ ਹੈ, ਨੱਕ 'ਚੋਂ ਠੂਹੇ ਜਿੱਦਾਂ ਡਿੱਗਦੇ ਨੇ, ਐਂ ਦਾ ਜਵਾਬ ਦਿੱਤਾ ਉਹਨਾਂ ਨੇ। ਔਰ ਉਹਨਾਂ ਨੇ ਸਾਫ਼ ਸਾਫ਼, ਪ੍ਰਨੀਤ ਕੌਰ ਉਹਨਾਂ ਨੇ ਸਾਫ਼ ਸਾਫ਼ ਲਿਖਿਆ ਕਿ ਤੁਸੀਂ ਸੋ ਕਾਲਡ ਡਿਸਿਪਲਨਰੀ ਜਿਹੜੇ ਬੰਦੇ ਆ ਨਾ, ਉਹ ਜੋ ਚਾਹੁੰਦੇ ਆ ਕਰ ਲਓ, ਵਟ ਐਵਰ ਜਿਹੜਾ ਐਕਸ਼ਨ ਲੈਣਾ ਲੈ ਲਓ। ਬੜੇ ਤਿੱਖੇ ਸ਼ਬਦਾਂ 'ਚ ਉਹਨਾਂ ਨੇ ਕਿਹਾ ਜਿਹੜਾ ਐਕਸ਼ਨ ਲੈਣਾ ਭਾਈ ਲੈ ਲਓ ਤੁਸੀਂ। ਲਗਭਗ ਮੈਂਟਲੀ ਤਿਆਰ ਹੀ ਨੇ ਉਹ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਰੀ ਬੀਜੇਪੀ 'ਚ ਗਏ, ਬੀਜੇਪੀ ਵੱਲੋਂ ਲੜੇ, ਹਾਰ ਗਏ ਔਰ ਬੀਜੇਪੀ ਉਹਨਾਂ ਨੂੰ ਕੰਪਨਸੇਟ ਕਰਨ ਨੂੰ ਫਿਰਦੀ ਹੈ, ਗਵਰਨਰ ਕਿਤੇ ਲਾਉਣ ਨੂੰ ਫਿਰਦੀ ਹੈ। ਹਸਬੈਂਡ ਵਾਈਫ ਨੇ, ਉਹ ਕਿਵੇਂ ਹੋ ਸਕਦਾ ਇੱਕ ਦੂਸਰੀ ਪਾਰਟੀ 'ਚ, ਦੂਜਾ ਦੂਸਰੀ ਪਾਰਟੀ 'ਚ, ਕਿਤੇ ਨਾ ਕਿਤੇ ਤਾਂ ਰਲੇਵਾਂ ਹੋਣਾ ਹੀ ਹੈ। ਇਸ ਕਰਕੇ ਉਹਨਾਂ ਨੇ ਮਨ ਬਣਾਇਆ ਹੀ ਹੋਇਆ, ਕਾਂਗਰਸ ਨੇ ਵੀ ਮਨ ਬਣਾਇਆ ਹੋਇਆ, ਪਰ ਜਿਵੇਂ ਉਹ 4 ਵਾਰ ਰਹੇ ਨੇ MP, ਸਟੇਟ ਮਿਨਿਸਟਰ ਵੀ ਰਹੇ ਨੇ, ਉਹ ਕਹਿੰਦੇ ਮੈਂ ਆਪਣੀ ਕੌਂਸਟੀਚੁਐਂਸੀ 'ਚ ਲੋਕਾਂ ਦਾ ਕੰਮ ਕਰਨੇ ਆ, ਮੇਰੇ ਪੰਜਾਬ ਦੇ ਸਰੋਕਾਰ ਆ, ਮੈਂ ਹਰ ਸਰਕਾਰ ਨੂੰ ਮਿਲਦੀ ਹਾਂ, ਮੈਂ ਕੇਂਦਰ ਸਰਕਾਰ ਨੂੰ ਮਿਲਦੀ ਹਾਂ, ਮੈਂ ਸਟੇਟ ਦੇ ਸਰਕਾਰਾਂ ਨੂੰ ਮਿਲਦੀ ਹਾਂ, ਆਪਣੀ ਕੌਂਸਟੀਚੁਐਂਸੀ ਦੇ ਨਾਲ ਨਾਲ ਪੰਜਾਬ ਦੇ ਸਰੋਕਾਰਾਂ ਨਾਲ ਮੈਂ ਜੁੜੀ ਹੋਈ ਹਾਂ, ਮੈਂ ਇਹ ਕਾਰਜ ਕਰੀ ਜਾਣਾ, ਤੁਸੀਂ ਜੋ ਐਕਸ਼ਨ ਲੈਣਾ ਲੈ ਲਓ। ਲਿਹਾਜ਼ਾ ਕਾਂਗਰਸ ਵਾਸਤੇ ਪੂਰਾ ਪੰਜਾਬ ਦੇ ਨਾਂ ਵੀ ਹੋਵੇ
ਤਾਂ ਪਟਿਆਲੇ ਦੀ ਸੀਟ ਜਿਹੜੀ ਹੈ 2024 ਮੈਂ ਕਿਹਾ ਕਿ ਹਟਿਆ ਹੁਣੇ ਸਾਹਮਣੇ ਆਇਆ ਪਿਆ, ਪਟਿਆਲੇ ਦੀ ਸੀਟ ਕਾਂਗਰਸ ਲਈ ਖਤਰਨਾਕ ਹੋ ਸਕਦੀ ਆ। ਬੀਜੇਪੀ ਪ੍ਰਨੀਤ ਕੌਰ ਹੋਰਾਂ ਦਾ ਲਾਹਾ ਵੀ ਲੈ ਸਕਦੇ ਨੇ, ਕਿਉਂਕਿ ਲੋਕਾਂ 'ਚ ਰਸਾਈ ਉਹਨਾਂ ਦੀ ਬਹੁਤ ਬਰੀਕ ਹੈ, ਬਹੁਤ ਗਹਿਰਾਈ ਤੱਕ ਰਸਾਈ ਹੈ ਉਹਨਾਂ ਦੀ, ਲੋਕਾਂ ਦੇ ਦੁੱਖਾਂ ਸੁੱਖਾਂ 'ਚ ਉਹ ਨਾਲ ਖੜ੍ਹੇ ਨੇ, ਚਰੋਕਣੇ ਖੜ੍ਹਦੇ ਆਏ ਨੇ। ਸੋ ਉਹਨਾਂ ਦੀ ਕੌਨਸਟੀਚੁਐਂਸੀ ਦੇ ਵਿੱਚ ਉਹਨਾਂ ਨੂੰ ਚੈਲੇਂਜ ਕਰਨਾ ਔਖਾ ਹੋ ਜਾਏਗਾ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀਆਂ ਸਥਿਤੀਆਂ ਪ੍ਰਸਥਿਤੀਆਂ ਬਣਦੀਆਂ ਨੇ, ਸਿਆਸੀ ਸਮੀਕਰਨ ਬਣਦੇ ਨੇ, ਕੌਣ ਕਿੱਧਰ ਜਾਂਦਾ, ਅਜੇ ਉਠਕ ਪੈਠਕ ਇੱਧਰ ਉੱਧਰ ਦੌੜ ਧੱਪਾ ਜਿਹਾ ਜਾਰੀ ਰਹਿਣਾ ਆ। ਕੱਲ ਨੂੰ ਫਿਰ ਕਿਸੇ ਪੋਲੀਟੀਕਲ ਮੁੱਦੇ ਤੇ ਗੱਲ ਕਰਦੇ, ਤਦ ਤੱਕ ਲਈ ਆ ਗਿਆ, ਥੈਂਕ ਯੂ ਵੈਰੀ ਮੱਚ। ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ।